एक दुनिया कैसी हो, दुनिया कैसी हो, दुनिया कैसी हो, नानक दुनिया कैसी हो, नानक दुनिया कैसी हो, दुनिया कैसी हो, दुनिया कैसी हो, सालक मीत सालक मीत न रहो कोई, सालक नानक दुनिया कैसी हो, नानक दुनिया कैसी हो, दुनिया कैसी हो, दुनिया कैसी हो, भाई बंदी हेत चुकाया, दुनिया
खेत चुका। नानक दुनिया कैसी हो, सालिक मित ना रहे हो कोई, भाई बंदी हेत चुकाया, दुनिया कैसी होई, सुख में मो संगी भए,
दुख में संग न कोए भाई बंदी हेत चुका। जगत में झूठी देखी प्री दुनिया कैसी हो, जगत में झूठी देखी प्री अपने ही सुख से सब लागे। सुख से सब लागे क्या दारा क्या भी, दुनिया कैसी हो। सुख में आन बहुत मिल बैठ रहत चहूं दिस गे विपत परी सब ही संग छाड़ नानक दुनिया कैसी। सुख में आन बहुत मिल बैठ रहत चहूं दिस गेर सुख में मोसंगी भय सुख में मोसंगी भय दुख में संग ना को दुनिया कैसी हो। सुख में आन बहुत मिल बैठ रहत चहूं दिस घेरे सब ही संग छाड़ दुनिया कैसी हो। विपत परी सब ही संग छाड़ एह जग मीत ना देखो को दुनिया कैसी हो। एह जग मीत ना देखो को सगल जगत अपने सुख लागो। अगल जगत अपने सुख लागे दुख में संग न हो। दारा मीत पूत संबंधे दारा मीत पूत संबंधे सगरे धन से लागे। सगरे धन से लागे जब ही निर्धन देखो नर को। जब
जब ही निर्धन देखियो नर को संग छोड़ सब भागे दुनिया कैसी हो। प्रीतम जान ले हो मन माही अपने सुख स्यो ही जग पांदे हो। कबीर के अंदर मुड़े थे तोल पा लिया पुराने समय अंदर मुनादी करने वाले पिंडम विच कोई होका देने वाले टीवी दे अखबार दे साधन ते हुंदे नहीं सर गल विच तोल पा लेंदे सर चौक विच खलो के पहला ढोल वजांदे सन ताकि लोग इकट्ठे हो जान कोई गल कहन वाला आया है। इन्हें ढोल वजा के लोगों नूं इकट्ठे करके कोई पुछना है कुछ दसना है लोग इकट्ठे हो जांदे ढोल वजान वाला उन्हां दे सामने फिर अपना जो मैसेज लेके आया हुंदा सांझा करदा। कबीर कहिंदा मेरे मन विच एक बार ख्याल आया दुनिया नूं वेख के एक ख्याल कर वेखदा हर कोई है दुनिया नूं असी तुसी भी देख रहे हां दुनिया में रह रहे हैं देख रहे हैं की हो रहा है बल्कि मैं इस सब्जेक्ट शुरू ही से लिख हो सकता एक वीक विच खत्म ना हो सके इन चंगी तरह से जिस दुनिया में रहना है जिन्हें उसी छड़ना नहीं चाहते जेड़ी दुनिया सानू बड़ी चंगी लगती है आखिर असी जानते लिए ना ये दुनिया है कि जानते लिए मिर्जा गालिब ने भी एक बड़ी खूबसूरत गल आखी तो कहंदा है मोहब्बत थी चमन से मोहब्बत थी चमन से यह मेरी बेदिमागी थी लेकिन यह मेरी बेदिमागी थी मेरी बद अकली अनजानता से मैं चमन नाल मोहब्बत पा ली खूबसूरती देखी चंगा लगा मोहब्बत थी चमन से लेकिन ये मेरी बेदिमागी थी ऐ मौजे के मौजे बुए गुल से नाक में आता है दम मेरा जदों उस चमन दे गुल विच्चों खुशबू उन्दे विच छुप बैठी खुशबू बाहर निकली ते हुण मेरा दम घुट लै चमन बड़ा चंगा लगा सी
ਬੜੀ ਚਹਿਲ ਪਹਿਲ ਨਜ਼ਰ ਆਈ ਸੀ। ਚਮਨ ਨਾਲ ਮੁਹੱਬਤ ਕੀਤੀ ਪਰ ਜਦੋਂ ਉਸਦੇ ਫੁੱਲਾਂ ਦੇ ਵਿੱਚ ਛੁੱਪ ਬੈਠੀ ਖੁਸ਼ਬੂ ਬਾਹਰ ਨਿਕਲੀ ਹੁਣ ਮੇਰਾ ਦਮ ਘੁੱਟਦਾ ਹੈ। ਦੁਨੀਆ ਕਿੱਡੀ ਚੰਗੀ ਲੱਗੀ ਸਾਨੂੰ ਤੁਹਾਨੂੰ ਸਾਰਿਆਂ ਨੂੰ, ਅਸੀਂ ਦੁਨੀਆ ਸਜਾਉਣ ਵਿੱਚ ਹੀ ਲੱਗੇ ਹੋਏ ਹਾਂ। ਦੁਨੀਆ ਕੇ ਦੋਖੇ ਮੂਆ ਚਾਲਤ ਕੁੱਲ ਕੀ ਕਾਨ, ਹਾਲਾਂਕਿ ਗੁਰੂ ਨੇ ਆਵਾਜ਼ ਤੂੰ ਦੁਨੀਆ ਨਾ ਸਲਾਹੇ, ਦੁਨੀਆ ਨਾ ਸਲਾਹੇ ਜੋ ਮਰ ਵੰਜ ਸੀ, ਲੋਕਾਂ ਨਾ ਸਲਾਹੇ ਜੋ ਮਰ ਖਾਕ ਸੀ। ਸਾਨੂੰ ਦੁਨੀਆ ਚੰਗੀ ਲੱਗੀ, ਚਲੋ ਚੰਗਾ, ਜਿੱਥੇ ਰਹਿਣਾ ਪੈਣਾ ਹੀ ਹੈ। ਕਿਉਂ ਨਾ ਸਿਰ ਝੁਕਾ ਕੇ ਖੁਸ਼ੀ ਖੁਸ਼ੀ ਰਹੀਏ, ਪਰ ਕਮ ਸੇ ਕਮ ਜਿਸ ਦੁਨੀਆ ਨੂੰ ਅਸੀਂ ਇੰਨਾ ਮੋਹ ਪਿਆਰ ਨਾਲ ਗਲਵੱਕੜੀ ਵਿੱਚ ਲੈ ਲਿਆ, ਸਾਨੂੰ ਉਸ ਦੁਨੀਆ ਦਾ ਪਤਾ ਤਾਂ ਹੋਵੇ। ਕਿਤੇ ਬਾਅਦ ਵਿੱਚ ਮਿਰਜ਼ਾ ਗਾਲਬ ਵਾਂਗੂ ਪਛਤਾਉਣਾ ਹੀ ਨਾ ਪਵੇ। ਆਖਿਰ ਦੁਨੀਆ ਹੈ ਕੀ? ਅੱਜ ਇਹ ਸਵਾਲ ਹੈ। ਕੇਵਲ ਚਾਰ ਲਾਈਨਾਂ ਦਾ ਇੱਕ ਸਲੋਕ ਹੈ ਵਾਰਾਂ ਤੇ ਵਧੀਕ ਦਾ, ਜਿਹਦੇ ਵਿੱਚ ਗੁਰੂ ਆਖਦੇ ਨੇ ਨਾਨਕ ਦੁਨੀਆ ਕੈਸੀ ਹੋਈ, ਨਾਨਕ ਦੁਨੀਆ ਕੈਸੀ ਹੋਈ, ਸਾਲਿਕ ਮਿੱਤ ਨ ਰਹਿਓ ਕੋਈ। ਜਿੱਥੇ ਮਿੱਤਰ ਤਾਂ ਕੋਈ ਨਹੀਂ, ਜਿੱਥੇ ਸੱਜਣ ਦੇ ਨਾਮ ਥੱਲੇ ਠੱਗੀਆਂ ਹੁੰਦੀਆਂ ਨੇ, ਭਾਈ ਬੰਦੀ ਹੇਤ ਚੁਕਾਇਆ, ਭਾਈ ਬੰਦੀ ਹੇਤ ਚੁਕਾਇਆ, ਦੁਨੀਆ ਕਰਨ ਦੀਨ ਗਵਾਇਆ, ਦੁਨੀਆ ਕੈਸੀ ਹੋਈ, ਆਪਣੇ ਸੁਖ ਸੋਹੀ ਜਗ ਫਾਂਦਿਓ, ਕੋ ਕਾਹੂ ਕੋ ਨਾਹੀ, ਕਬੀਰ ਸਭ ਜਗ ਹੋ ਫਿਰੋ, ਮਗ ਕੰਧ ਚੜ੍ਹਾਏ। ਕਬੀਰ ਕਹਿੰਦਾ ਮੈਂ ਗੱਲ ਢੋਲ ਪਾ ਲਿਆ, ਗਲੀ ਗਲੀ ਮੁਹੱਲੇ ਮੁਹੱਲੇ ਸ਼ਹਿਰ ਸ਼ਹਿਰ ਕਸਬੇ ਕਸਬੇ ਫਿਰਿਆ, ਹਰ ਚੌਕ ਵਿੱਚ ਖਲੋ ਕੇ ਢੋਲ ਵਜਾਇਆ, ਤੇ ਜਦੋਂ ਲੋਕ ਇਕੱਠੇ ਹੋ ਗਏ ਮੇਰਾ ਸਵਾਲ ਇੱਕੋ ਸੀ ਭਲਿਓ, ਕੋਈ ਕਿਸੇ ਦਾ ਹੈ? ਮੈਨੂੰ ਇੱਕ ਗੱਲ ਦਾ ਜਵਾਬ ਦੇ ਦਿਓ, ਕੋਈ ਕਿਸੇ ਦਾ ਹੈ? ਮੈਂ ਤੁਹਾਡੀ ਜ਼ਬਾਨ ਨੂੰ ਸੱਚ ਸੁਣਨਾ ਚਾਹੁੰਦਾ। ਥਾਂ ਥਾਂ ਫਿਰਿਆ ਜਿਵੇਂ ਭਾਈ ਗੁਰਦਾਸ ਨੇ ਲਿਖਿਆ ਨਾ,
ਵਾਹਿਗੁਰੂ ਦਾਸ ਨੇ ਬਾਲਮੀਕ ਦਾ ਇਤਿਹਾਸ ਕਹਾਣੀ ਲਿਖਦਿਆਂ ਇੱਕ ਗੱਲ ਕਹੀ, ਜਦੋਂ ਮਾਰਨ ਵਾਸਤੇ ਕੁਹਾੜਾ ਉਠਾਇਆ ਨਾ ਬਾਲਮੀਕ ਨੇ, ਭਲੇ ਪੁਰਸ਼ਾਂ ਨੇ ਆਖਿਆ ਇਹਦੀ ਸਜ਼ਾ ਮਿਲੇਗੀ, ਕਿੰਨਾ ਲਈ ਕਰ ਰਿਹਾ। ਗੁਰੂ ਨੇ ਵੀ ਬਾਣੀ ਵਿੱਚ ਆਖਿਆ, ਕਹਿਣ ਲੱਗੇ ਬਹੁ ਪ੍ਰਪੰਚ ਕਰ ਪਰ ਧਨ ਲਿਆਵੇ, ਸੁਤਦਾਰਾ ਪਿਆਨ ਲੁਟਾਵੇ, ਮਨ ਮੇਰੇ ਭੂਲੇ ਕਪਟ ਨਾ ਕੀਜੈ, ਅੰਤ ਨਬੇਰਾ ਤੇਰੇ ਜੀ ਪੈਲੀ ਜੈ, ਛਿਣ ਛਿਣ ਤਣ ਛੀਜੈ ਜਰਾ ਜਨਾਵੇ। ਜਦੋਂ ਬੁਢੇਪਾ ਆ ਗਿਆ ਉਦੋਂ ਹੀ ਪਰਖ ਲਈ, ਛਿਣ ਛਿਣ ਤਣ ਛੀਜੈ ਜਰਾ ਜਨਾਵੈ, ਤਬ ਤੇਰੀ ਓਕ ਕੋਈ ਪਾਣੀਓ ਨਾ ਪਾਵੇ, ਤੇਰੇ ਹੱਥ ਫੈਲੇ ਰਹਿ ਜਾਣਗੇ, ਉਸ ਬੁੱਕ ਵਿੱਚ ਕੋਈ ਪਾਣੀ ਪਾਉਣ ਵਾਲਾ ਨਹੀਂ ਦਿਸਣਾ। ਛਿਣ ਛਿਣ ਤਣ ਛੀਜੈ ਜਰਾ ਜਨਾਵੈ, ਤਬ ਤੇਰੀ ਓਕ ਕੋਈ ਪਾਣੀਓ ਨਾ ਪਾਵੇ, ਕਹਿਤ ਕਬੀਰ ਕੋਈ ਨਹੀਂ ਤੇਰਾ। ਇੱਥੇ ਵੀ ਕਬੀਰ ਕਹਿੰਦਾ, ਜਦੋਂ ਮੈਂ ਲੋਕਾਂ ਕੋਲੋਂ ਪੁੱਛਿਆ ਕੋਈ ਕਿਸੇ ਦਾ ਹੈ, ਮੈਨੂੰ ਕਿਸੇ ਨੇ ਹਾਮੀ ਨਾ ਭਰੀ। ਭਾਈ ਗੁਰਦਾਸ ਵੀ ਕਹਿੰਦਾ, ਘਰ ਘਰ ਵਿੱਚ ਪੁੱਛਣ ਘੱਲਿਆ, ਅੰਤਕਾਲ ਹੈ ਕੋਏ ਅਸਾੜਾ, ਘਰ ਵਿੱਚ ਪੁੱਛਣ ਘੱਲ ਦਿੱਤਾ ਬਾਲਮੀਕ ਨੂੰ, ਪਹਿਲਾਂ ਪੁੱਛ ਕੇ ਆ ਜਿਨ੍ਹਾਂ ਲਈ ਕਰ ਰਿਹਾ ਉਹਨਾਂ ਵਿੱਚੋਂ ਤੇਰਾ ਕੋਈ ਹੈ। ਘਰ ਵਿੱਚ ਪੁੱਛਣ ਘੱਲਿਆ, ਕੌਣ ਅੰਤਕਾਲ ਹੈ ਕੋਏ ਅਸਾੜਾ, ਤੇ ਜਵਾਬ ਵਿੱਚ ਕਹਿੰਦੇ ਨੇ, ਕੋੜ ਮਨਾ ਚੌਖੰਨੀਏ, ਕੋਈ ਨਾ ਬੇਲੀ ਕਰਦੇ ਝਾੜਾ। ਜਿਹੜੇ ਕੋੜਮ ਨੇ ਕੁੜਮ ਕੁਟੰਬ ਵਾਲੇ, ਰਿਸ਼ਤੇਦਾਰ ਸੰਬੰਧੀ ਪਰਿਵਾਰ ਵਾਲੇ, ਚੌਖੰਨੀਏ ਜਾਂਦੇ ਸਨ, ਕੁਰਬਾਨ ਜਾਂਦੇ ਸਨ, ਉਹ ਝਾੜਾ ਪਾਉਣ ਲੱਗ ਪਏ ਕਿ ਪੁੱਛਣ ਆ ਗਿਆ। ਇੱਥੇ ਬਾਬਾ ਕਬੀਰ ਨੇ ਵੀ ਉਹ ਗੱਲ ਆਖੀ, ਕਹਿਣ ਲੱਗੇ, ਕਬੀ ਸਭ ਜਗ ਹੋ ਫੇਰਾ, ਮਦਲ ਕੰਧ ਚੜਾਏ, ਮਦਲ ਕੰਧ ਚੜਾਏ, ਕੋਈ ਕਹੂ ਕੋ ਨਹੀਂ, ਸਭ ਡਿੱਠੀ ਠੋਕ ਵਜਾ, ਠੋਕ ਵਜਾ ਕੇ ਦੇਖ ਲਿਆ ਕਿਸ ਦੁਨੀਆਂ ਵਿੱਚ ਰਹਿਣਾ ਚਾਹੁੰਦਾ, ਕਿਸ ਦੁਨੀਆਂ ਨੂੰ ਆਪਣੀ ਬਣਾਈ ਬੈਠਾ, ਕਿਸ ਦੁਨੀਆਂ ਪਿੱਛੇ ਦੀਨ ਗਵਾਈ ਬੈਠਾ। ਦੀਨ ਗਵਾਇਆ ਦੁਨੀ ਸਿਉ, ਦੁਨੀ ਨਾ ਚਾਲੀ ਸਾਥ, ਪਾਏ ਕੁਹਾੜਾ ਮਾਰਿਆ ਗਾਫਲ ਆਪਣੇ ਹੱਥ। ਮੈਂ ਚਾਹੁੰਦਾ ਦੁਨੀਆ ਨੂੰ ਪਛਾਣ ਲੈ, ਇਸ ਦੁਨੀਆ ਵਿੱਚ ਮਿੱਤਰਤਾ ਦੇ ਘੇਰੇ ਵਿੱਚ, ਮਿੱਤਰਤਾ ਦੇ ਨਾਮ ਥੱਲੇ, ਮਿੱਤਰਤਾ ਦੇ ਚਿਹਰੇ ਥੱਲੇ, ਕੌਣ ਰੋਕਣਾ, ਰਹਿ ਨਹੀਂ ਸਕਦਾ ਜਦੋਂ ਸਾਹਮਣੇ ਕੋਈ ਗੱਲ ਆ ਜਾਂਦੀ ਹੈ, ਮੇਰਾ ਪਰਿਵਾਰ ਸਾਂਝੀ ਕਰੂੰਗਾ। ਰਾਤ ਹੀ ਖਬਰਾਂ ਸੁਣ ਰਿਹਾ ਸਾਂ, ਉਹਦੇ ਵਿੱਚ ਇੱਕ ਲਫ਼ਜ਼ ਪੜ੍ਹ ਕੇ ਹੈਰਾਨੀ ਹੋਈ,
ਸਾਡਾ ਆਪਣਾ ਅਖਵਾਉਣ ਵਾਲਾ ਸਾਡੀ ਜ਼ਿੰਦਗੀ ਦੀਆਂ ਜ਼ਿੰਮੇਵਾਰੀਆਂ ਦਾ ਅਹਿਦ ਕਰਨ ਵਾਲਾ ਸਟੇਟ ਦੀਆਂ ਕੁਛ ਮੰਗਾਂ ਲੈ ਕੇ ਜਾਂਦਾ ਮੈਨੂੰ ਵਿਸਥਾਰ ਵਿੱਚ ਨਹੀਂ ਜਾਣਾ ਚਾਹੁੰਦਾ ਉਹਦੇ ਵਿੱਚ ਇੱਕ ਮੰਗ ਹੈ ਜਿਹਦੇ ਇੱਕ ਲਫਜ਼ ਨੇ ਮੈਨੂੰ ਮਜਬੂਰ ਕਰ ਦਿੱਤਾ ਇਸ ਟੌਪਿਕ ਨੂੰ ਛੇੜਨ ਲਈ ਉਹ ਲਫਜ਼ ਸੀ 84 ਦੇ ਦੰਗਿਆਂ ਦੀ ਮੁੜ ਇਨਕੁਆਇਰੀ ਕਰਾਈ ਜਾਏ 84 ਦੇ ਦੰਗਿਆਂ ਦੀ ਮੁੜ ਕਿਹੜਾ ਫਰੇਬ ਹੈ ਦੁਨੀਆਂ ਦੇ ਲੋਕ ਕੀ ਜਾਣਨ ਜੇ ਕਦੀ ਕੌਮ ਸੁਚੇਤ ਹੁੰਦੀ ਰੋਜ਼ ਆਏ ਦਿਨ ਇਹ ਦਿਨ ਨਾ ਦੇਖਣੇ ਪੈਂਦੇ ਦੁਨੀਆਂ ਪਛਾਣੀ ਜਾਂਦੇ ਉਹ ਲੋਕ ਵੀ ਨੇ ਜਿਨ੍ਹਾਂ ਦੁਨੀਆਂ ਨੂੰ ਪਛਾਣਿਆ ਮੈਂ ਹੈਰਾਨ ਹੋਇਆ ਪਹਿਲਾਂ ਤਾਂ ਕਤਲਾਮ ਨੂੰ ਲਫਜ਼ ਦੰਗੇ ਦਿੱਤਾ ਗਿਆ ਦੰਗੇ ਹੁੰਦੇ ਨੇ ਜਿੱਥੇ ਆਹਮੋ ਸਾਹਮਣੇ ਲੜਾਈ ਹੋਵੇ ਜਿੱਥੇ 50 ਆਦਮੀ ਇੱਕ ਵਿਅਕਤੀ ਦੀ ਗੱਲ ਟਾਇਰ ਪਾ ਕੇ ਸਾੜ ਰਹੇ ਹੋਣ ਉਹਨੂੰ ਦੰਗੇ ਆਖੋਗੇ ਮੈਂ ਅੱਜ ਸਵੇਰੇ ਬਜ਼ੁਰਗ ਨਾਲ ਗੱਲ ਕਰਦਿਆਂ ਕਰਦਿਆਂ ਦਿਲ ਭਰ ਆਇਆ ਪੂਰੀ ਨਹੀਂ ਸੰ ਕਰ ਸਕਿਆ ਕਿ ਦਿੱਲੀ ਵਿੱਚ ਜੋ ਕੁਝ ਵਾਪਰਿਆ ਹੋਰਨਾਂ ਸਟੇਟਾਂ ਵਿੱਚ ਜੋ ਕੁਝ ਵਾਪਰਿਆ ਕਈ ਪਰਿਵਾਰਾਂ ਦੇ ਜੀਆਂ ਵਿੱਚੋਂ ਕੋਈ ਇੱਕ ਅੱਧ ਜੀ ਬਚਿਆ ਬਜ਼ੁਰਗ ਅੱਜ ਸਵੇਰੇ ਕਹਿਣ ਲੱਗੇ ਅਸੀਂ ਆਪਣੀ ਜ਼ਿੰਦਗੀ ਵਿੱਚ ਪਾਕਿਸਤਾਨ ਪਾਰਟੀਸ਼ਨ ਦਾ ਸਮਾਂ ਵੀ ਦੇਖਿਆ ਅਤੇ ਇੱਥੇ ਆ ਕੇ 84 ਦਾ ਸਮਾਂ ਵੀ ਦੇਖਿਆ ਗੱਲ ਇੱਥੋਂ ਚੱਲ ਪਈ ਉਸ ਸਮੇਂ ਪਰਿਵਾਰਾਂ ਦੇ ਪਰਿਵਾਰ ਖਤਮ ਹੋ ਗਏ ਅਤੇ ਮੈਂ ਅੱਜ ਸਵੇਰੇ ਇਹ ਗੱਲ ਸੁਣਾ ਰਿਹਾ ਸਾਂ ਚਸ਼ਮ ਦੀ ਕਿ ਦਿੱਲੀ ਦੀ ਇੱਕ ਮਾਤਾ ਜਿਸ ਦਿਨ ਕਰਫਿਊ ਖਤਮ ਹੋਇਆ ਬਾਹਰਲੀਆਂ ਸਟੇਟਾਂ ਵਿੱਚ ਰਹਿਣ ਵਾਲੇ ਜਾਂ ਦਿੱਲੀ ਰਹਿਣ ਵਾਲੇ ਲੋਕ ਇਉਂ ਨਿਕਲੇ ਬਾਹਰ ਵੀ ਮੰਨੋ ਅਸੀਂ ਜਿਵੇਂ ਪਾਕਿਸਤਾਨ ਤੋਂ ਲੋਕ ਭੱਜੇ ਸਨ ਵੀ ਅਸੀਂ ਪੰਜਾਬ ਚਲੇ ਜਾਈਏ ਉੱਥੇ ਸਾਡਾ ਘਰ ਬਚਾਅ ਹੋ ਜਾਏਗਾ ਇਹ ਅਗਲੀ ਕਹਾਣੀ ਹੈ ਫਿਰ ਕਿਸੇ ਵੇਲੇ ਮੈਨੂੰ ਅਗਲੇ ਭਾਗ ਵਿੱਚ ਲਿਖਣੀ ਪੈ ਗਈ ਕਿ ਅਸੀਂ ਫਿਰ ਉਹਨਾਂ ਨਾਲ ਕੀ ਕੀਤਾ ਪੰਜਾਬ ਦੀ ਧਰਤੀ 'ਤੇ ਕੀ ਹੋਇਆ ਅਤੇ ਕਿਉਂ ਹੋਇਆ ਇਹ ਸਭ ਕੁਝ ਹੱਡ ਬੀਤੀਆਂ ਨੇ ਸਾਰਾ ਕੁਝ ਮੈਂ ਪਹਿਲੀ ਪੁਸਤਕ ਵਿੱਚ ਨਹੀਂ ਲਿਖ ਸਕਿਆ ਕਰ ਰਿਹਾ ਸਾਂ ਲੋਕ ਇੱਕਦਮ ਕਰਫਿਊ ਟੁੱਟਿਆ ਅਤੇ ਨਿਕਲੇ ਪਹਿਲੀ ਟ੍ਰੇਨ 'ਤੇ ਅਸੀਂ ਦਿੱਲੀ ਛੱਡ ਜਾਈਏ ਖੁਚ ਅਖਚ ਭਰੀ ਹੋਈ ਟ੍ਰੇਨ ਦਿੱਲੀ ਵਾਲਿਆਂ ਦੀ ਪੰਜਾਬ ਨੂੰ ਚੱਲ ਰਹੀ ਸੀ ਅੰਬਾਲਾ ਹਰਿਆਣੇ ਵਿੱਚ ਪੈਂਦਾ ਅਤੇ ਅੰਬਾਲੇ ਤੋਂ ਬਾਅਦ ਉਹ ਟ੍ਰੇਨ ਲੁਧਿਆਣੇ ਖੜ੍ਹੀ ਹੋਣੀ ਸੀ ਪੰਜਾਬ ਦਾ ਵੱਡਾ ਸਟੇਸ਼ਨ ਸੀ ਲੁਧਿਆਣੇ ਗੱਡੀ ਖੜ੍ਹੀ ਹੋਈ ਟ੍ਰੇਨ ਖੜ੍ਹੀ ਹੋਈ ਇੱਕ ਬਿਰਦ ਮਾਤਾ ਆਪਣੇ ਹੱਥ ਵਿੱਚ ਥੋੜ੍ਹੇ ਜਿਹੇ ਕੇਸ ਫੜੇ ਹੋਏ ਅਤੇ ਆਖ ਰਹੀ ਸੀ ਮੇਰੇ ਪੁੱਤਰ ਨੂੰ ਮਾਰਨ ਤੋਂ ਪਹਿਲਾਂ ਉਹਦੇ ਕੇਸ ਕਤਲ ਕੀਤੇ ਗਏ ਪੁੱਤਰ ਮਾਰ ਦਿੱਤਾ ਗਿਆ ਮੈਂ ਕੇਸ ਲੈ ਆਈ ਉਹ ਪੰਜਾਬ ਵਾਸੀ ਹੋ ਆ ਮੇਰਾ ਪੁੱਤਰ ਸੰਭਾਲ ਲਓ
ਅੱਜ 30 ਵਰਿਆਂ ਬਾਅਦ ਕੌਮ ਦਾ ਆਗੂ ਹੋਣ ਵਾਲਾ ਉਸ ਕਤਲਾਮ ਨੂੰ ਦੰਗਿਆਂ ਦਾ ਨਾਮ ਦਿੰਦਾ ਹੈ। ਤੇ ਆਖਦਾ ਹੈ ਨਵੇਂ ਸਿਰੋਂ ਇਨਕੁਆਰੀ ਕਰਾਈ ਜਾਏ ਕਿ ਜੀ ਅਜੀਬ ਗੱਲ ਹੈ 30 ਸਾਲ ਵਿੱਚ ਚਸ਼ਮਦੀਦ ਗੁਆ ਚਲੇ ਗਏ, ਜਨਰੇਸ਼ਨ ਬਦਲ ਗਈ, ਰਾਜ ਐਸੇ ਲੋਕਾਂ ਦਾ ਆ ਗਿਆ ਜਿਨ੍ਹਾਂ ਲੋਕਾਂ ਨੇ ਆਪਣੀਆਂ ਕਿਤਾਬਾਂ ਵਿੱਚ ਲਿਖ ਦਿੱਤਾ ਕਿ ਇਹ ਸਭ ਕੁਝ ਅਸੀਂ ਆਪ ਪ੍ਰੈਸ਼ਰ ਨਾਲ ਕਰਾਇਆ ਹੈ ਕਿ ਅੱਜ ਤੁਹਾਨੂੰ ਕਿਸੇ ਨਵੀਂ ਇਨਕੁਆਰੀ ਵਿੱਚ ਕੋਈ ਇਨਸਾਫ ਮਿਲੇਗਾ। ਜੇ ਕਿਸੇ ਦੋਸ਼ੀ ਨੂੰ ਸਜ਼ਾਵਾਂ ਅੱਗੇ ਨਹੀਂ ਮਿਲ ਸਕੀਆਂ ਤਾਂ ਹੁਣ ਮਿਲਣਗੀਆਂ, ਸਿਰਫ ਕੇਸ ਨੂੰ ਖਤਮ ਕਰਨ ਲਈ, ਕਤਲਾਮ ਨੂੰ ਦੰਗਿਆਂ ਦਾ ਨਾਮ ਦੇਣ ਲਈ, ਦੁਨੀਆਂ ਦੇ ਸਾਹਮਣੇ ਇੱਕ ਨਵਾਂ ਫਰੇਬ ਕਰਨ ਲਈ ਸਾਡੇ ਅਖਵਾਉਣ ਵਾਲੇ ਆਗੂ ਕੋਲੋਂ ਇਹ ਲਫਜ਼ ਅਖਵਾਏ ਗਏ ਕਿ 84 ਦੇ ਦੰਗਿਆਂ ਦੀ ਮੁੜ ਇਨਕੁਆਰੀ ਕਰਾਈ ਜਾਏ। ਹੈਰਾਨ ਹੋ ਗਿਆ, ਮਨ ਇੰਨਾ ਪਰੇਸ਼ਾਨ ਹੋਇਆ, ਤੂੰ ਕਿਸ ਦੁਨੀਆਂ ਵਿੱਚ ਵੱਸ ਰਿਹਾ ਹੈ, ਕਿਸ ਦੁਨੀਆਂ ਵਿੱਚ, ਕਿਸ ਸੰਸਾਰ ਵਿੱਚ ਰਹਿ ਰਿਹਾ? ਅਤੇ ਮੇਰਾ ਦਿਲ ਕੀਤਾ ਮੈਂ ਆਉਣ ਵਾਲੇ ਜਿੰਨੇ ਕਿਸ ਦਿਨ ਹੋ ਸਕਣ ਮੈਂ ਇਸ ਦੁਨੀਆਂ ਦੀ ਗੱਲ, ਸੰਸਾਰ ਦੀ ਗੱਲ ਪਰਿਵਾਰ ਨਾਲ ਸਾਂਝੀ ਕਰਾਂ। ਗੁਰੂ ਨਾਨਕ ਪਾਤਸ਼ਾਹ ਜੀ ਨੇ ਆਪਣੀ ਰਚਨਾ ਤੋਂ ਸ਼ਲੋਕ 12 ਅਤੇ ਵਧੀਕ ਵਿੱਚ ਇਹ ਲਫਜ਼ ਕਹਿਣ ਲੱਗੀ। ਨਾਨਕ ਦੁਨੀਆ ਕੈਸੀ ਹੋਈ, ਨਾਨਕ
कैसी हो। बोले सोनिहाल, कम से कम असी दुनिया दा जड़ा बहु पहलू रूप है, इहदे वख वख रूप ने, सानू दुनिया नू कई रूपां विच पछाणना पैना। चंगा रूप भी है, मैं चाहना कि असी सारे रूप जिस दुनिया विच रहना है उस दुनिया नू पछाण लईए। इसलिए कोशिश करांगा आने वाले समय विच भी सचिया जी फिलहाल इस टॉपिक नू लैके अगे तुरां, तां कि असी दुनिया पछाण सकीए। इन्हें शब्दों नाल खिमा दा जा चीका, फतेह बुलाओ। वाहिगुरु जी का खालसा, वाहिगुरु जी की फतेह।